ਹੀ ਥੋੜਾ ਹੀ ਸੀ ਯਾਰ ਨਾ ਕਣੀਆਂ ਹੀ ਸੀ ਤੇ ਸਵੇਰੇ 4:30 ਵਜੇ ਤੋਂ ਲਾ ਕੇ ਕਣੀਆਂ ਆਉਂਦੀਆਂ ਰਹੀਆਂ ਤੇ ਮੇਰੇ ਪਿੰਡ ਦਾ ਬੱਸ ਸਟੈਂਡ ਤੇ ਮੇਨ ਰੋਡ ਬਠਿੰਡਾ ਟੂ ਸਰਦੂਲਗੜ ਤੇ ਗੁੱਡ ਮਾਰਨਿੰਗ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸਵਾਗਤ ਹੈ ਫਿਰ ਤੋਂ ਇੱਕ ਵਾਰ ਨਵੇਂ ਬਲੌਗ 'ਚ ਤੇ ਜਿੰਮ ਵਧਾ ਕੇ ਆ ਗਏ ਹਾਂ ਤੇ ਹੈਪੀ ਨਾਲ ਜਾ ਰਹੇ ਹਾਂ ਬੱਬੂਗੜ੍ਹ ਦੇ ਪੰਪ ਤੇ ਟੈਂਕੀ ਫੁੱਲ ਕਰਾਉਣ ਪਿੰਡੋਂ ਵਾਰ ਵਾਰ ਆ ਗਏ ਤੇ ਇਹ ਹੈਗਾ ਪੈਟਰੋਲ ਪੰਪ ਪਿੰਡ ਪਿੱਛੇ ਕੁਛ ਨਹੀਂ ਆ ਰਿਹਾ ਸ਼ੁੱਕ ਦੇ ਫਟਾ ਮੋੜ ਦੇ ਗੱਡੀ ਸਿੱਧਾ ਤੇ ਸਬਸਕ੍ਰਾਈਬਰ ਵੀਰ ਆਪਣੇ ਓਏ ਹਾਂ ਬਈ ਅੱਛੇ ਬਾਈ ਆਪ ਬਤਾਓ ਇਹ ਆਪਣੇ ਪੱਕੇ ਸਬਸਕ੍ਰਾਈਬਰ ਹੈਗੇ ਹੋਰ ਬਾਈ ਬਸ ਬਸ ਚਾਹ ਪਾਣੀ ਮਿਹਰਬਾਨੀ ਤੇ ਟੈਂਕੀ ਕਰ ਦਿਓ ਫੁੱਲ ਇਕੱਠੀ ਚੱਕ ਦੇ ਵਟੇ ਅੱਜ ਮੌਸਮ ਸੁਹਾਣਾ ਹੋਇਆ ਪਿਆ ਤੇ ਕਈਆਂ ਦੀ ਫਸਲ ਵੀ ਖਰਾਬ ਹੁੰਦੀਆਂ ਨਾ ਕਿ ਇਹ ਨਾ ਕੋਈ ਸੋਚੇ ਬਈ ਕਹਿੰਦੇ ਕਿ ਮੌਸਮ ਸੁਹਾਣਾ ਕਹੀ ਜਾਂਦਾ ਕਿ ਕਿਉਂਕਿ ਅਸੀਂ ਆਪ ਵੀ ਯਾਰ ਹਨਾ ਇਹ ਨਰਮੇ ਬੀਜੇ ਹੋਏ ਆ 3-4-5 ਦਿਨ ਹੋਏ ਆ ਤੇ ਉਹ ਵੀ ਕਰੰਟ ਹੋ ਜਾਂਦੇ ਆ ਪਰ ਇੰਨੇ ਨਾਲ ਜਿਹੜੀ ਫਸਲ ਉੱਗਰੀ ਹੁੰਦੀ ਆ ਉਹ ਵੀ ਬਚ ਜਾਂਦੀ ਆ ਤੇ ਪਿੰਡੋਂ ਵਾਰ ਵਾਰ ਦਾ ਨਜ਼ਾਰਾ ਇਹ ਸੂਰਜ ਸਾਹਿਬ ਗੁੱਡ ਮਾਰਨਿੰਗ ਸੂਰਜ ਨੂੰ ਤਾਂ ਭੁੱਲ ਹੀ ਗਏ ਅੱਜ ਗੁੱਡ ਮਾਰਨਿੰਗ ਆਨੀ ਤੇ ਅੱਜ ਥੋੜ੍ਹਾ ਠੰਡਾ ਰਹੀ ਵੀਰ ਬਣ ਕੇ ਥੋੜ੍ਹੀਆਂ ਕਣੀਆਂ ਪਵਾਈਆਂ ਸੀ ਆਖ ਵੇਖ ਕੇ ਤੇ ਬਾਕੀ ਕੋਈ ਆਮਦ ਹੈਪੀ ਕਰ ਦੂਗਾ ਬਸ ਵਧੀਆ ਮੌਸਮ ਉਹ ਬਾਈ ਕੇਲੇ ਹੈਗੇ ਕੇਲੇ ਕੇਲੇ ਸਾਡੇ ਪਿੰਡ ਦਾ ਸਕੂਲ ਸ਼ਾਨਦਾਰ ਪੇਂਟਿੰਗ ਕਰੀ ਹੋਈ ਨਵੀਂ ਨਵੀਂ ਤੇ ਰੋੜੀਆਂ ਦੇ ਦਰਸ਼ਨ ਤਾਂ ਤੁਹਾਨੂੰ ਕਰਾਉਂਦੇ ਹੀ ਰਵਾਂਗੇ ਪਿੰਡਾਂ ਦੀ ਸ਼ਾਨ ਹੈ ਕਹਿੰਦੇ ਹੈਪੀ ਹਾਂ ਹੋ ਗਈ ਆ ਜਿੰਮ ਤੋਂ ਵਾਪਸੀ ਤੇ ਹੈਪੀ ਬਾਈ ਚਲਾ ਗਿਆ ਪਿੰਡ ਤੇ ਇਕੱਠੀ ਆਈ ਸੀ ਅਸੀਂ ਜਿੰਮ ਵਧਾ ਕੇ ਤੇ ਨਾਲ ਹੀ ਰਹਿ ਜਾਂਦਾ ਉਹਦਾ ਪਿੰਡ ਤੇ ਛੱਪੜ ਸਾਫ਼ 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 ਜਿਹਾ ਲੱਗ ਰਿਹਾ ਥੋੜ੍ਹੀਆਂ ਕਣੀਆਂ ਨਾਲ ਹੀ ਇੱਧਰ ਅੱਜ ਤੇ ਛੱਡ ਲੀਆਂ ਮੱਝਾਂ ਮੁੱਝਾਂ ਸਵੇਰੇ ਸਵੇਰੇ ਲੋਕਾਂ ਨੇ ਉਹ ਕਿਵੇਂ ਤਾਇਆ ਠੀਕ ਹੈ ਕਣੀਆਂ ਥੋੜੀਆਂ ਹੀ ਆ ਚਲੋ ਇੰਨੀਆਂ ਕਣੀਆਂ ਸੀ ਬਸ ਇੰਨਾ ਕੁ ਚਿੱਕੜ ਹੋਇਆ ਬਸ ਸੜਕਾਂ ਤੇ ਉਹ ਵੀ ਬੱਲੇ ਬੱਲੇ ਵਧਾਈਆਂ ਮੀਂਹ ਦੀਆਂ ਬਹੁਤ ਆ ਤੁਹਾਡੇ ਗੇਟ 'ਚ ਚਿੱਕੜ ਬਾਹਲਾ ਹੋ ਗਿਆ ਕਿ ਮੀਂਹ ਵੱਧ ਆ ਗਿਆ ਸੀ ਤੁਹਾਡੇ ਤੇ ਮਿਸਟਰ ਗੁਰਦੀਪ ਸਿੰਘ ਕੀ ਹਾਲ ਆ ਬਾਈ ਕਹਿੰਦਾ ਹੋ ਗਈ ਜੀ ਘਰੇ ਐਂਟਰੀ ਆਪਣੀ ਤੇ ਟਰੈਕਟਰ ਨਵਾਇਆ ਖੜਾ ਸਵੇਰੇ ਸਵੇਰੇ ਮਨਪ੍ਰੀਤ ਨੇ ਤੇ ਲਿਸ਼ਕ ਰਿਹਾ ਤੇ ਪਾਣੀ ਹਲੇ ਟਪਕ ਰਿਹਾ ਤਾਜ਼ਾ ਤਾਜ਼ਾ ਨਵਾਇਆ ਲੱਗਦਾ ਯੋਂਡੀਅਰ ਗੇਅਰ ਪ੍ਰੋ ਘਰ ਆ ਕੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਆਪਾਂ ਸੁਸਤੀ ਪਾਵਾਂਗੇ ਫਿਰ ਉੱਠ ਕੇ ਭਾਣਜੇ ਸਕੂਲ 'ਚ ਉਹਦਾ ਸਰਟੀਫਿਕੇਟ ਲੈਣ ਜਾਵਾਂਗੇ ਤੇ ਰੋਟੀ ਤੋਂ ਬਾਅਦ ਇੱਕ ਕੱਪ ਕੌਫੀ ਦਾ ਬਣਾ ਲਿਆ ਕੋਸ਼ਿਸ਼ ਇਹੀ ਰਹੂਗੀ ਕਿ ਸੁਸਤੀ ਨਾ ਹੀ ਪਾਈਏ ਤੇ ਵੈਸੇ ਅੱਜ ਕੱਲ੍ਹ ਦਿਨ ਹੀ ਇਹੋ ਜਿਹੇ ਹੁੰਦੇ ਆ ਮੱਲੋ ਮੱਲੀ ਸੁਸਤੀ ਆ ਜਾਂਦੀ ਆ ਤੇ ਠੰਡੀ ਠੰਡੀ ਹਵਾ ਆ ਰਹੀ ਆ ਅਤੇ ਪਿੱਛੇ ਨੇਈਆਂ ਦਾ ਨਜ਼ਾਰਾ ਅਤੇ ਉੱਪਰ ਬੱਦਲ ਸੋਹਣਾ ਮੌਸਮ ਹੋਇਆ ਪਿਆ ਸਮਾਂ ਇਸ ਵਕਤ ਦੁਪਹਿਰ ਦਾ 1:30 ਹੋਇਆ ਅਤੇ ਮੈਂ ਜਾ ਰਿਹਾ ਭਾਣਜੇ ਦੇ ਸਕੂਲ 'ਚ ਉਹਦਾ ਸਰਟੀਫਿਕੇਟ ਲੈਣ ਲਈ ਅਤੇ ਪਹਿਲਾਂ ਬੁੱਧਵਾਰ ਨੂੰ ਆਇਆ ਸੀ ਉਦੋਂ ਉਹਨਾਂ ਨੇ ਐਪਲੀਕੇਸ਼ਨ ਲਿਖਵਾ ਲਈ ਸੀ ਕਿ ਸਰ ਮੰਡੇ ਨੂੰ ਲੈ ਜਾਇਓ ਅਤੇ ਫਿਰ ਮੇਰੇ ਤੋਂ ਆ ਨਹੀਂ ਹੋਇਆ ਸੀ ਅਤੇ ਸਵੇਰੇ ਦੀ ਰੋਟੀ ਖਾ ਕੇ ਮੈਂ ਕੌਫੀ ਪੀ ਕੇ ਥੋੜ੍ਹੇ 1-2 ਘਰ ਦੇ ਕੰਮ ਕਰੇ ਥੋੜ੍ਹਾ ਟਾਈਮ ਰੈਸਟ ਵੀ ਕਰੀ ਅਤੇ ਪਬਜੀ ਵਾਲੇ ਕੀੜੇ ਫਿਰ ਝੱਲੇ ਨਹੀਂ ਗਏ ਅਤੇ ਪਬਜੀ ਇੰਸਟਾਲ ਕਰ ਲਈ ਅਤੇ ਫਿਰ ਥੋੜ੍ਹੀ ਪਬਜੀ 'ਤੇ ਵੀ ਛੁੱਟੀ ਲਾਈ ਅਤੇ ਵੈਸੇ ਨਹੀਂ ਚੰਗੀ ਚੀਜ਼ ਨਹੀਂ ਆ ਪਰ ਦੁਪਹਿਰ 'ਚ ਥੋੜ੍ਹਾ ਬਹੁਤਾ ਵਿਹਲੇ ਹੁੰਦੇ ਹਾਂ ਤਾਂ 1-1.5 ਘੰਟਾ ਖੇਡ ਲਿਆ ਕਰਾਂਗੇ ਕੋਈ ਆਪਾਂ ਨੂੰ ਉਵੇਂ ਆਪਾਂ ਆਦੀ ਵੀ ਹੈ ਨਹੀਂ ਗੇ ਕਿ ਹਾਂ ਵੀ ਖੇਡਣੀ ਖੇਡਣੀ ਆ ਉਸ ਤਰ੍ਹਾਂ ਦਾ ਆਪਣਾ ਮਾਇੰਡ ਵੀ ਖਰਾਬ ਨਹੀਂ ਆ
ਹਾਂ ਬਸ ਪਹਿਲਾਂ ਥੋੜ੍ਹੀ ਬਹੁਤੀ ਖੇਡ ਲੈਂਦੇ ਸੀ, ਫਿਰ ਹੁਣ 2-2.5 ਮਹੀਨੇ ਹੋ ਗਏ ਅਨਇੰਸਟਾਲ ਕਰਤੀ ਸੀ, ਫਿਰ ਦੁਬਾਰਾ ਇੰਸਟਾਲ ਕਰ ਲਿਆ ਅਤੇ ਜੇ ਮਨ ਜਾ ਕੇ ਗਿਆ ਫਿਰ ਅਨਇੰਸਟਾਲ ਕਰ ਦਿਆਂਗੇ, ਫਿਰ ਇੰਸਟਾਲ ਰੱਖੀ ਆ ਹੁਣ ਅਤੇ ਹੁਣ ਚੱਲਦੇ ਹਾਂ ਸਕੂਲ 'ਚ ਅਤੇ ਜਾ ਕੇ ਉਹਨਾਂ ਨੂੰ ਪੁੱਛਦੇ ਹਾਂ ਕੀ ਕਹਿੰਦੇ ਆ, ਫਿਰ ਸਰਟੀਫਿਕੇਟ ਰੈਡੀ ਆ ਕਿ ਨਹੀਂ। ਉਹ ਮੋਟੂ ਆ, ਉਹ ਮੋਟੂ ਆ, ਕੀ ਹਾਲ ਆ ਬਈ, ਇੱਥੇ ਆ ਗਿਆ, ਵਧਾਈਆਂ, ਕੀ ਬੀਜੇਗਾ ਨਰਮਾ, ਚੱਕ ਦੇ ਫੱਟੇ। ਹੋ ਗਈ ਹੈ ਜੀ ਐਂਟਰੀ ਸਕੂਲ 'ਚ, ਜਾ ਕੇ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਉਹ ਐਪਲੀਕੇਸ਼ਨ ਦੇ ਕੇ ਜੀ ਸਰਟੀਫਿਕੇਟ ਵਾਸਤੇ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਮੈਮ। ਸਕੂਲ ਲਿਵਿੰਗ ਸਰਟੀਫਿਕੇਟ ਮਿਲ ਗਿਆ ਜੀ ਆਪਣੇ ਭਾਣਜਿਆਂ ਦਾ, ਅਤੇ ਕਹਿੰਦੇ 4th ਕਲਾਸ 'ਚ ਤੁਸੀਂ ਦਾਖਲਾ ਦੇ ਸਕਦੇ ਹੋ ਅਗਲੇ ਸਕੂਲ ਨੂੰ। ਕਹਿੰਦੇ ਕਟਾ ਲਿਆ ਜੀ ਸਰਟੀਫਿਕੇਟ, ਮਿਲ ਗਿਆ ਆਪਾਂ ਨੂੰ, ਅਤੇ ਮੰਡੇ ਦੀ ਡੇਟ ਦਿੱਤੀ ਸੀ ਉਹਨਾਂ ਨੇ, ਮੈਂ ਲੇਟ ਹੋ ਗਿਆ ਸੀਗਾ ਅਤੇ ਤਾਂ ਕਰਕੇ ਅੱਜ ਆ ਹੋਇਆ ਮੁੜ ਕੇ। ਇੱਕ ਦਿਨ ਆਲਸ ਪਾ ਲਿਆ ਸੀ, ਇੱਕ ਦਿਨ ਛੁੱਟੀ ਸੀ, ਇੱਕ ਦਿਨ ਮੈਥੋਂ ਆ ਨਹੀਂ ਹੋਇਆ ਸੀਗਾ, ਅਤੇ ਜਾਂਦੇ ਹਾਂ ਘਰਾਂ ਨੂੰ ਹੁਣ, ਫਿਰ ਮੱਝਾਂ ਨੂੰ ਨੀਰਾ ਚਾਰਾ। ਬਾਏ ਬਾਏ ਸਕੂਲ। ਪਿੰਡ ਦੇ ਗੁਰੂ ਘਰ ਦੇ ਦਰਸ਼ਨ ਹੋ ਜਾਂਦੇ ਆ ਪਿੰਡ ਵੜਨ ਤੋਂ ਪਹਿਲਾਂ ਹੀ, ਮੈਂ ਕਹਿੰਦਾ ਛੱਡ ਕੇ ਆਵਾਂਗੇ। ਅੱਛਾ ਅੱਛਾ, ਬਣ ਗਈ ਪਿੱਛੇ ਘਟਾ ਬਣ ਗਈ, ਅਤੇ ਜਿਹੜਾ ਇਹ ਘਾਟ ਚੜ੍ਹਨ ਵਾਲਾ ਮੌਸਮ ਹੁੰਦਾ ਇਹ ਸਾਰਿਆਂ ਨੂੰ ਵਧੀਆ ਲੱਗਦਾ ਹੁੰਦਾ, ਭਾਵੇਂ ਆਪਣਾ ਫਸਲਾਂ ਦਾ ਨੁਕਸਾਨ ਹੋਣ ਵਾਲਾ ਹੋਵੇ ਅਤੇ, ਪਰ ਵਧੀਆ ਸਾਰਿਆਂ ਨੂੰ ਇਹ ਲੱਗਦਾ ਹੁੰਦਾ। ਅਤੇ ਘਰ ਆ ਕੇ ਆਪਾਂ ਸੰਨੀ ਰਲਾ ਤੀ ਆ ਇੱਧਰ, ਅਤੇ ਸੰਨੀ 'ਤੇ ਛਿੜਕਿਆ ਪਿਆ ਆਟਾ, ਜਿਵੇਂ ਆਪਣੀ ਸਬਜ਼ੀ 'ਚ ਘਿਓ ਪਾਉਂਦੇ ਹੁੰਦੇ ਹਾਂ, ਅਤੇ ਆਟਾ ਛਿੜਕਣ ਵਾਲਾ ਕੰਮ ਵੀ ਉਹੀ ਹੁੰਦਾ ਇਹਦੇ। ਐਂ ਤਾਜ ਭਾਈ ਸਾਡਾ ਚਲਾਈ ਜਾਂਦਾ ਮੋਟਰਸਾਈਕਲ, 'ਤੇ ਕਿੱਥੇ ਜਾਣਾ ਤਾਜ? ਮੰਡੀ। ਤਾਜ ਜਾਂਦਾ ਮੰਡੀ, ਅਤੇ ਮੇਰੇ ਨਾਲ ਸੰਨੀ ਸੁੰਨੀ ਤਾਂ ਰਲਵਾ ਦਿਆ ਕਰ, ਵਿਹਲੇ ਆਈ ਆ ਹੈਂ, ਹੱਟ ਗਈ। ਚੱਲ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ, ਅਤੇ ਲਾਈਕ ਕਰ ਦਿਓ ਕਹਿੰਦੇ ਬਲੌਗ ਨੂੰ ਸਾਰੇ ਜਾਣੇ, ਐਂ ਕਹਿੰਦੇ ਲਾਈਕ ਕਰ ਦਿਓ, ਕਹਿੰਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਹਦਾ ਕਹਿੰਦੇ ਸਹਿਜ ਉਹਦੀ ਕਹਿ ਦਿੰਦੀ ਆ, ਤੂੰ ਕਹਿੰਦੇ ਨਹੀਂ ਯਾਰ। ਚੰਗਾ ਵਗ ਜਾ ਮੰਡੀ ਫਿਰ, ਬਾਏ। ਪੌਣੇ ਇੱਕ 3 ਮਹੀਨਿਆਂ ਬਾਅਦ ਅੱਜ ਮੈਂ ਪਬਜੀ ਖੇਡਿਆ ਸੀ, ਅਤੇ ਪਬਜੀ ਖੇਡਣ ਦਾ ਇੱਕ ਫਾਇਦਾ ਬੜਾ ਘੈਂਟ ਹੈਗਾ ਕਿ ਬੰਦਾ ਪੂਰਾ ਐਨ ਜਮ੍ਹਾਂ ਚੈਂਟ ਰਹਿੰਦਾ, ਚੁਸਤ ਰਹਿੰਦਾ, ਅਤੇ ਸੁਸਤੀ ਸਸਤੀ ਨੇੜੇ ਨਹੀਂ ਆਉਂਦੀ, ਅਤੇ ਨੀਂਦ ਜਿੰਨਾ ਮਰਜ਼ੀ ਮੰਗਾਇਆ ਉਹ ਵੀ ਨੀਂਦ ਫਿਰ ਵੀ ਨਹੀਂ ਆਉਂਦੀ। ਤਾਂ ਮੈਂ ਅੱਜ ਇੰਸਟਾਲ ਕਰ ਲਈ, ਥੋੜ੍ਹਾ ਟਾਈਮ ਬੋਰ ਹੋ ਜਾਂਦਾ ਸੀ, ਵੈਸੇ ਮੈਂ ਸੌਣਾ ਵੀ ਨਹੀਂ ਸੀ ਉਦੋਂ, ਫਿਰ ਥੋੜ੍ਹੇ 1-2 ਕੰਮ ਸੀ ਅਤੇ ਨਾਲੇ ਭਾਣਜੇ ਸਕੂਲ 'ਚ ਜਾ ਕੇ ਆਉਣਾ ਸੀਗਾ, ਅਤੇ ਤਾਂਹੀਓ ਫਿਰ ਮੈਂ ਇੰਸਟਾਲ ਕਰ ਲਈ ਸੀ। ਕਦੇ ਕਦੇ ਘੰਟਾ ਡੇਢ ਘੰਟਾ ਖੇਡ ਲਿਆ ਕਰਾਂਗੇ ਦਿਨ 'ਚ ਵਿਹਲੇ ਹੁੰਦੇ, ਅਤੇ ਨਹੀਂ ਆਪਾਂ ਫਿਰ ਉਵੇਂ ਆਦਿ ਨਹੀਂ ਹੈਗੇ ਪੱਕੇ। ਹਾਂ ਅਤੇ ਹੁਣ ਜਾ ਰਹੇ ਹਾਂ ਜਿੰਮ ਨੂੰ, ਅਤੇ ਮੀਂਹ ਵਾਲਾ ਕੰਮ ਤਾਂ ਆਪਣਾ ਅੱਖਰ ਪੱਖਰ ਜਾਊਗਾ ਸਾਰਾ, ਅਤੇ ਆਪਣੇ 2-2 ਬੰਦੇ ਖੜ੍ਹੇ ਆਉਣਾ, ਇਹ ਨਹੀਂ ਸਮਝ ਆਉਂਦੀ ਕਿਹੜੇ ਨਾਲ ਚੜੀਏ, ਕੀ ਹਾਲ ਆ ਕੈਂਡਾ, ਉਹ ਜਾਂਦਾ ਉਹ ਵੀ ਜਿੰਮ ਜਾਊਗਾ। ਹੋਰ ਸੂਤਾਂ, ਇਹ ਵੀ ਆਪਣਾ ਜਿੰਮ ਵਾਲਾ ਸ਼ੀਸ਼ਾ। ਚਲੋ ਫਿਰ ਬਾਕੀ ਮਿਲਦੇ ਹਾਂ ਵਰਕਆਊਟ ਕਰਕੇ, ਇੱਥੇ ਨਾ ਦੇਈਂ ਭਰਾਵਾ ਨਵੀਂ ਤੇਰੀ ਸਕੂਟੀ ਹੈ, ਅਤੇ ਪਹਿਲਾਂ ਤੈਨੂੰ ਬਹੁਤ ਬਹੁਤ ਵਧਾਈਆਂ ਬਲੌਗ ਰਾਹੀਂ। ਵਰਕਆਊਟ ਕਰ ਲਿਆ ਆਪਾਂ ਕੰਪਲੀਟ, ਅਤੇ ਹਨੇਰੀ ਨੇ ਸਾਡਾ ਇੱਕ ਨੁਕਸਾਨ ਕਰਤਾ ਇੱਧਰ, ਅਜੇ ਆਹ ਤਖਤਾ ਵਾਰ ਨੂੰ ਤੱਕਤਾ ਇਸ ਤੋਂ, ਹੁਣ ਅੰਦਰ ਨਹੀਂ ਆਉਂਦਾ ਇਹ। ਹੁਣ ਸਾਡੇ ਕੋਲ ਚੋਪਰ ਆਇਆ, ਕਹਿੰਦਾ ਮੈਂ ਠੀਕ ਕਰ ਦੂੰਗਾ, ਇਹ ਲੋਕ ਅੜ ਜਾਂਦਾ ਇਹਦਾ, ਇਹ ਤਖਤਾ ਬਾਹਰ ਨੂੰ ਜਾ ਕੇ ਅੜ ਗਿਆ, ਅਤੇ ਇੱਧਰ ਬਾਈ ਆਪ ਦੇਖਦੇ ਹੋਏ ਸ਼ੀਸ਼ੇ ਵਿੱਚ ਜੀ, ਹੋ ਗਿਆ ਆਪਣਾ ਤਖਤਾ ਠੀਕ, ਅਤੇ ਗੁਰਬਚਨ ਨੇ ਆ ਕੇ ਕਰਤਾ ਸੀ ਮੱਥਾ ਜਿਹਾ ਮਾਰਿਆ ਨਹੀਂ, ਬੜਾ ਕਿ ਪਟਨਾ ਜੀ, ਅਤੇ ਇੱਧਰ ਬਾਈ ਨਗਲੇ ਵਾਲੇ ਲੱਗਦਾ ਵੀ ਜੱਟ ਅਤੇ ਕਾਲਾ ਭਲਵਾਨ ਪਿੱਛੇ ਕਿਤੇ ਲੁਕੀ ਜਾਂਦਾ, ਮੈਂ ਸੁਣਿਆ ਤੁਹਾਡੇ ਪਿੰਡ ਆਪਣਾ ਛੋਟਾ ਭਲਵਾਨ ਮੀਂਹ ਵਾਲਾ ਸੀ, ਮੈਂ ਸੁਣਿਆ ਤੁਹਾਡੇ ਪਿੰਡ ਯਾਰ ਮੀਂਹ ਤਾਂ ਬਾਈ ਮੈਂ ਦੱਸ ਦੇ ਤੜਕੇ ਨੂੰ ਮੈਂ ਫੋਨ ਲਾ ਲਿਆ, ਮੈਂ ਚੱਲ ਗਏ
चार बजे इकवंजा मिनट घंट राजी चलो आउट गोइंग पिछे लुकी जाता काले भी करावे गल बात काला किसी तुड़ी जमा सिरा लग गया रात पै चुकी पर टाइम अजे सोने कट दा होया पिछे चली जांदा जिम दा अपना कारोबार खास कवर एक नजर नहीं फिर कर दे एंड बस इनी कि अपनी अज की दिनचर्या कणिया दस गई ने टिंडिया है निगा रखी जिदे लेके गए लेके बाकी पिछे कड रहे चोबर गोल्डी और अग लाइक कर दो नवे चैनल कर लो मिलते हैं कल नवे ब्लॉग।